चलो जी। तार दूसरे जो पॉइंट अगले दो ओपन वाले वो एक पॉइंट दे देने। ठीक है, लाल तार नहीं। फिर ये चौथे पॉइंट तो एक तार कढ़नी, 4 नंबर पॉइंट ਉਹਦੇ A2 ਤੇ ਦੇ ਦੇਣੀ, ਕੰਟੈਕਟਰ ਦੇ A2 ਤੇ ਜਿਹੜਾ ਪੁਆਇੰਟ ਵੱਜ ਗਿਆ ਨਾ ਕੰਟੈਕਟਰ ਦਾ A2 ਉਸ ਤੇ ਦੇ ਦੇਣੀ। ਫਿਰ ਇੰਟਰਲਾਕਿੰਗ ਕਰਾਉਣੀ। ਇੰਟਰਲਾਕਿੰਗ ਜੇ 3 ਨੰਬਰ ਤੇ ਤਾਰ ਦਿੱਤੀ ਨਾ ਉੱਥੇ 1 ਨੰਬਰ ਪਾਣਾ। ਕੰਟੈਕਟਰ ਦੀ ਐਗਜ਼ੈਲਰੀ ਪੁਆਇੰਟ ਜਿਹੜੇ ਨਾਰਮਲੀ ਓਪਨ 43 ਤੇ 44 ਆ ਰਿਹਾ ਸਹੀ। हाँ जी सही क्लियर। 43 ਨੰਬਰ ਤੇ ਨਾਰਮਲੀ ਓਪਨ ਪੁਆਇੰਟ ਉਹਦੇ ਫਿਰ ਦੂਸਰੀ ਸਾਈਡ ਤੋਂ ਨਾਰਮਲੀ ਓਪਨ ਦੀ ਦੂਸਰੀ ਸਾਈਡ ਤੋਂ ਤਾਰ ਕੱਢਣੀ। ਇਸ ਪੁਆਇੰਟ ਤੋਂ ਇਹ ਕੱਢ ਕੇ ਜਿੱਥੇ ਮੇਨ ਫੇਸ ਦਿੱਤੀ ਉਸੇ ਲਗਾ ਦੇਣੀ ਤਾਰ। ਜਿੱਥੇ A1 ਲੱਗੀ ਪਹਿਲਾਂ ਤਾਰ ਲੱਗੀ ਹੋਈ ਫੇਸ ਵਾਲੀ